ਗੂਗਲ ਡਰਾਈਵ ਗੂਗਲ ਦੀ ਇੱਕ ਬਹੁਤ ਹੀ ਯੂਜ਼ਫੁਲ ਸਰਵਿਸ ਹੈ ਜਿਸ ਦੀ ਮਦਦ ਨਾਲ ਅਸੀਂ ਆਪਣੇ ਡੇਟਾ ਨੂੰ ਕਲਾਊਡ ਸਟੋਰੇਜ ਦੇ ਉੱਤੇ ਬਹੁਤ ਹੀ ਸੇਫ ਐਂਡ ਸਿਕਿਉਰ ਤਰੀਕੇ ਨਾਲ ਸੇਵ ਕਰਕੇ ਰੱਖ ਸਕਦੇ ਹਾਂ। ਇਸ ਦੇ ਸਾਨੂੰ ਬਹੁਤ ਜ਼ਿਆਦਾ ਫਾਇਦੇ ਹਨ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ ਕਿ ਗੂਗਲ ਡਰਾਈਵ ਕੀ ਹੈ, ਇਸ ਦੇ ਸਾਨੂੰ ਕੀ ਫਾਇਦੇ ਹਨ ਅਤੇ ਗੂਗਲ ਡਰਾਈਵ ਨੂੰ ਸਾਨੂੰ ਕਿਉਂ ਯੂਜ਼ ਕਰਨਾ ਚਾਹੀਦਾ ਹੈ। ਸੋ ਇਸ ਵੀਡੀਓ ਨੂੰ ਬਹੁਤ ਹੀ ਧਿਆਨ ਦੇ ਨਾਲ ਤੇ ਐਂਡ ਤੱਕ ਦੇਖਿਓ ਅਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਆਓ ਜਾਣਦੇ ਹਾਂ ਕਿ ਗੂਗਲ ਡਰਾਈਵ ਕੀ ਹੈ। ਸੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਗੂਗਲ ਡਰਾਈਵ ਨੂੰ ਅਸੀਂ ਆਪਣੇ ਮੋਬਾਈਲ ਫੋਨ ਅਤੇ ਆਪਣੇ ਕੰਪਿਊਟਰ ਤੇ ਦੋਵਾਂ ਤੇ ਹੀ ਇਸਤੇਮਾਲ ਕਰ ਸਕਦੇ ਹਾਂ। ਇਸ ਨੂੰ ਇਸਤੇਮਾਲ ਕਰਨ ਲਈ ਤੁਹਾਡੇ ਕੋਲ ਇੱਕ ਜੀਮੇਲ ਦੀ ਆਈਡੀ ਹੋਣੀ ਚਾਹੀਦੀ ਹੈ। ਇਸ ਦੀ ਐਪ ਸਾਡੇ ਮੋਬਾਈਲ ਫੋਨ ਦੇ ਵਿੱਚ ਪਹਿਲਾਂ ਤੋਂ ਹੀ ਇੰਸਟਾਲ ਹੁੰਦੀ ਹੈ, ਪਰ ਸਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਇਸ ਨੂੰ ਕਿਵੇਂ ਇਸਤੇਮਾਲ ਕਰਨਾ ਹੈ ਉਸ ਬਾਰੇ ਨਹੀਂ ਪਤਾ ਹੁੰਦਾ ਹੈ। ਇਸ ਦੇ ਸਾਨੂੰ ਬਹੁਤ ਸਾਰੇ ਫਾਇਦੇ ਹਨ। ਫਾਇਦੇ ਮੈਂ ਤੁਹਾਨੂੰ ਇਸ ਵੀਡੀਓ ਦੇ ਐਂਡ ਵਿੱਚ ਦੱਸਾਂਗਾ। ਸੋ ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ ਇਸ ਨੂੰ ਅਸੀਂ ਕਿਵੇਂ ਇਸਤੇਮਾਲ ਕਰਨਾ ਹੈ। ਸੋ ਇਸ ਨੂੰ ਸਿਖਾਉਣ ਦੇ ਲਈ ਮੈਂ ਤੁਹਾਨੂੰ ਆਪਣੇ ਮੋਬਾਈਲ ਫੋਨ ਦੀ ਸਕਰੀਨ ਤੇ ਲੈ ਕੇ ਚੱਲਦਾ ਹਾਂ। ਸੋ ਇੱਥੇ ਅਸੀਂ ਆਪਣੇ ਮੋਬਾਈਲ ਫੋਨ ਦੀ ਸਕਰੀਨ ਵਿੱਚ ਪਹੁੰਚ ਗਏ ਹਾਂ। ਇੱਥੇ ਸਾਨੂੰ ਗੂਗਲ ਦਾ ਇੱਕ ਗਰੁੱਪ ਦਿਖਾਈ ਦੇਵੇਗਾ। ਇਸ ਗਰੁੱਪ ਦੇ ਵਿੱਚ ਸਾਨੂੰ ਗੂਗਲ ਦੀਆਂ ਸਾਰੀਆਂ ਹੀ ਐਪਲੀਕੇਸ਼ਨਸ ਮਿਲ ਜਾਣਗੀਆਂ। ਜਿਵੇਂ ਹੀ ਮੈਂ ਇਸ ਦੇ ਉੱਤੇ ਕਲਿੱਕ ਕਰਦਾ ਹਾਂ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਸਾਨੂੰ ਇੱਕ ਐਪ ਮਿਲਦੀ ਹੈ ਗੂਗਲ ਡਰਾਈਵ। ਇਹ ਐਪ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਪਹਿਲਾਂ ਤੋਂ ਹੀ ਇੰਸਟਾਲ ਹੁੰਦੀ ਹੈ, ਪਰ ਜੇਕਰ ਇਹ ਇੰਸਟਾਲ ਨਹੀਂ ਹੈ ਤਾਂ ਤੁਸੀਂ ਇਸ ਨੂੰ ਪਲੇ ਸਟੋਰ ਤੋਂ ਇੰਸਟਾਲ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਅਸੀਂ ਇਸ ਦੇ ਉੱਤੇ ਕਲਿੱਕ ਕਰਕੇ ਗੂਗਲ ਡਰਾਈਵ ਐਪ ਨੂੰ ਓਪਨ ਕਰ ਲਵਾਂਗੇ। ਸੋ ਜਿਵੇਂ ਹੀ ਤੁਸੀਂ ਗੂਗਲ ਡਰਾਈਵ ਐਪ ਨੂੰ ਓਪਨ ਕਰੋਗੇ ਤਾਂ ਇਸ ਤਰੀਕੇ ਦਾ ਇੰਟਰਫੇਸ ਤੁਹਾਡੇ ਸਾਹਮਣੇ ਆ ਜਾਵੇਗਾ। ਇੱਥੇ ਉੱਪਰ ਤੁਹਾਨੂੰ ਦੋ ਆਪਸ਼ਨ ਮਿਲਣਗੀਆਂ। ਸਭ ਤੋਂ ਪਹਿਲੀ ਆਪਸ਼ਨ ਹੈ ਮਾਈ ਡਰਾਈਵ ਅਤੇ ਦੂਸਰੀ ਆਪਸ਼ਨ ਹੈ ਕੰਪਿਊਟਰ। ਸੋ ਜਿਵੇਂ ਕਿ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਹਾਂ ਕਿ ਇਸ ਫੈਸਿਲਿਟੀ ਨੂੰ ਤੁਸੀਂ ਆਪਣੇ ਮੋਬਾਈਲ ਫੋਨ ਅਤੇ ਕੰਪਿਊਟਰ ਦੋਵਾਂ ਤੇ ਹੀ ਯੂਜ਼ ਕਰ ਸਕਦੇ ਹੋ ਅਤੇ ਦੋਨਾਂ ਨੂੰ ਹੀ ਤੁਸੀਂ ਆਪਸ ਵਿੱਚ ਸਿੰਕਰੋਨਾਈਜ਼ ਕਰ ਸਕਦੇ ਹੋ। ਸਿੰਕਰੋਨਾਈਜ਼ ਕਰਨ ਦਾ ਮਤਲਬ ਇਹ ਹੈ ਕਿ ਤੁਸੀਂ ਜੇਕਰ ਗੂਗਲ ਡਰਾਈਵ ਨੂੰ ਆਪਣੇ ਕੰਪਿਊਟਰ ਤੇ ਯੂਜ਼ ਕਰਦੇ ਹੋ ਅਤੇ ਕੰਪਿਊਟਰ ਉੱਤੇ ਯੂਜ਼ ਕਰਨ ਸਮੇਂ ਜੋ ਵੀ ਫਾਈਲਾਂ ਤੁਸੀਂ ਆਪਣੇ ਗੂਗਲ ਡਰਾਈਵ ਦੇ ਉੱਤੇ ਕੰਪਿਊਟਰ ਉੱਤੇ ਸੇਵ ਕਰੋਗੇ ਉਸ ਨੂੰ ਤੁਸੀਂ ਆਪਣੇ ਮੋਬਾਈਲ ਫੋਨ ਦੀ ਮਦਦ ਨਾਲ ਆਪਣੇ ਮੋਬਾਈਲ ਫੋਨ ਤੇ ਵੀ ਐਕਸੈਸ ਕਰ ਸਕੋਗੇ। ਸੋ ਇਸ ਤੋਂ ਇਲਾਵਾ ਹੇਠਾਂ ਸਾਨੂੰ ਇੱਕ ਪਲੱਸ ਦਾ ਸਿੰਬਲ ਮਿਲ ਰਿਹਾ ਹੈ। ਇਸ ਦੇ ਉੱਤੇ ਜਿਵੇਂ ਹੀ ਅਸੀਂ ਕਲਿੱਕ ਕਰਾਂਗੇ ਤਾਂ ਸਾਨੂੰ ਇੱਥੇ 6 ਆਪਸ਼ਨ ਮਿਲਣਗੀਆਂ। ਸਭ ਤੋਂ ਪਹਿਲੀ ਆਪਸ਼ਨ ਹੈ ਫੋਲਡਰ, ਦੂਸਰੀ ਆਪਸ਼ਨ ਹੈ ਅਪਲੋਡ, ਤੀਸਰੀ ਆਪਸ਼ਨ ਹੈ ਸਕੈਨ। ਹੇਠਾਂ ਸਾਨੂੰ 3 ਆਪਸ਼ਨ ਮਿਲਦੀਆਂ ਹਨ ਗੂਗਲ ਡੌਕਸ, ਗੂਗਲ ਸ਼ੀਟਸ ਅਤੇ ਗੂਗਲ ਸਲਾਈਡਸ। ਸੋ ਸਭ ਤੋਂ ਪਹਿਲਾਂ ਅਸੀਂ ਫੋਲਡਰ ਆਪਸ਼ਨ ਦੇ ਉੱਤੇ ਕਲਿੱਕ ਕਰਦੇ ਹਾਂ। ਇਸ ਆਪਸ਼ਨ ਦੀ ਮਦਦ ਨਾਲ ਅਸੀਂ ਆਪਣੇ ਗੂਗਲ ਡਰਾਈਵ ਦੇ ਵਿੱਚ ਕੋਈ ਇੱਕ ਨਵਾਂ ਫੋਲਡਰ ਬਣਾ ਸਕਦੇ ਹਾਂ। ਸੋ ਨਵਾਂ ਫੋਲਡਰ ਬਣਾ ਕੇ ਅਸੀਂ ਉਸ ਫੋਲਡਰ ਦੇ ਵਿੱਚ ਆਪਣੀਆਂ ਫਾਈਲਾਂ ਨੂੰ ਰੱਖ ਸਕਦੇ ਹਾਂ। ਜਿਵੇਂ ਕਿ ਅਸੀਂ ਵੱਖਰੇ ਵੱਖਰੇ ਤਰ੍ਹਾਂ ਦੀਆਂ ਫਾਈਲਾਂ ਰੱਖਣੀਆਂ ਹੁੰਦੀਆਂ ਹਨ। ਕੁਝ ਫਾਈਲਾਂ ਸਾਡੀਆਂ ਟੈਕਸਟ ਫਾਈਲਾਂ ਹੁੰਦੀਆਂ ਹਨ, ਕੁਝ ਫਾਈਲਾਂ ਸਾਡੀਆਂ ਪ੍ਰੈਜੈਂਟੇਸ਼ਨ ਹੁੰਦੀਆਂ ਹਨ, ਕੁਝ ਫਾਈਲਾਂ ਸਾਡੀਆਂ ਸਪਰੈਡਸ਼ੀਟ ਦੀਆਂ ਫਾਈਲਾਂ ਹੁੰਦੀਆਂ ਹਨ, ਜਾਂ ਫਿਰ ਅਸੀਂ ਆਪਣੀਆਂ ਫੋਟੋ, ਵੀਡੀਓਜ਼, ਆਡੀਓਜ਼ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਫਾਈਲ ਨੂੰ ਇੱਥੇ ਵੱਖਰੇ ਵੱਖਰੇ ਫੋਲਡਰਾਂ ਦੇ ਵਿੱਚ ਰੱਖ ਸਕਦੇ ਹਾਂ ਤਾਂ ਜੋ ਸਾਨੂੰ ਉਸ ਨੂੰ ਬਾਅਦ ਵਿੱਚ ਸਰਚ ਕਰਨ ਵਿੱਚ ਆਸਾਨੀ ਰਹੇ। ਸੋ ਮੈਂ ਇੱਥੇ ਆਪਣੇ ਨਾਮ ਦਾ ਇੱਕ ਫੋਲਡਰ ਬਣਾ ਲੈਂਦਾ ਹਾਂ ਅਤੇ ਇੱਥੇ ਮੈਂ ਕ੍ਰੀਏਟ ਉੱਤੇ ਕਲਿੱਕ ਕਰ ਦਿੰਦਾ ਹਾਂ। ਸੋ ਜਿਵੇਂ ਹੀ ਮੈਂ ਕ੍ਰੀਏਟ ਦੇ ਉੱਤੇ ਕਲਿੱਕ ਕੀਤਾ ਤਾਂ ਤੁਸੀਂ ਦੇਖੋਗੇ ਕਿ ਇੱਧਰ ਮਾਈ ਡਰਾਈਵ ਦੇ ਵਿੱਚ ਸਾਡਾ ਇੱਕ ਫੋਲਡਰ ਬਣ ਗਿਆ। ਹੁਣ ਜਿਵੇਂ ਹੀ ਮੈਂ ਇਸ ਫੋਲਡਰ ਦੇ ਵਿੱਚ ਕਲਿੱਕ ਕਰਦਾ ਹਾਂ ਤਾਂ ਇਸ ਫੋਲਡਰ ਦੇ ਵਿੱਚ ਮੈਂ ਕੋਈ ਵੀ ਫਾਈਲ ਅਪਲੋਡ ਕਰ ਸਕਦਾ ਹਾਂ। ਫਾਈਲ ਅਪਲੋਡ ਕਰਨ ਦੇ ਲਈ ਇੱਥੇ ਦੁਬਾਰਾ ਤੋਂ ਪਲੱਸ ਸਿੰਬਲ ਦੇ ਉੱਤੇ ਕਲਿੱਕ ਕਰਾਂਗਾ। ਸੋ ਇੱਥੇ ਸਾਨੂੰ ਸੈਕਿੰਡ ਆਪਸ਼ਨ ਮਿਲ ਰਹੀ ਹੈ ਅਪਲੋਡ। ਕਿਸੇ ਵੀ ਫਾਈਲ ਨੂੰ ਅਪਲੋਡ ਕਰਨ ਲਈ ਅਸੀਂ ਇਸ ਬਟਨ ਨੂੰ ਯੂਜ਼ ਕਰਾਂਗੇ। ਸੋ ਇਸ ਬਟਨ ਦੇ ਉੱਤੇ ਕਲਿੱਕ ਕਰੋਗੇ ਤਾਂ ਤੁਸੀਂ ਆਪਣੇ ਮੋਬਾਈਲ ਫੋਨ ਦੇ ਅੰਦਰ ਪਹੁੰਚ ਜਾਓਗੇ ਸਟੋਰੇਜ ਦੇ ਵਿੱਚ। ਇੱਥੇ ਤੁਹਾਨੂੰ ਵੱਖਰੇ ਵੱਖਰੇ ਤਰ੍ਹਾਂ ਦੀਆਂ ਫਾਈਲਾਂ ਮਿਲ ਜਾਣਗੀਆਂ। ਜਿਹੜੀ ਵੀ ਫਾਈਲ ਨੂੰ ਤੁਸੀਂ ਅਪਲੋਡ ਕਰਨਾ ਹੈ ਉਸ ਨੂੰ ਸਿਲੈਕਟ ਕਰ ਲਓ ਤੇ ਇਹ ਗੂਗਲ ਡਰਾਈਵ ਜਿਹੜਾ ਹੈਗਾ ਇਸ ਫਾਈਲ ਨੂੰ ਅਪਲੋਡ ਕਰਨਾ ਸ਼ੁਰੂ ਕਰ ਦੇਵੇਗਾ। ਤੁਸੀਂ ਦੇਖੋਗੇ ਕਿ ਜਿਵੇਂ ਹੀ ਮੈਂ ਫਾਈਲ ਨੂੰ ਸਿਲੈਕਟ ਕੀਤਾ ਤਾਂ ਇਸ ਨੇ ਉਸੇ ਵੇਲੇ ਫਾਈਲ ਨੂੰ ਅਪਲੋਡ ਕਰਨਾ ਸ਼ੁਰੂ ਨਹੀਂ ਕੀਤਾ, ਕਿਉਂਕਿ ਗੂਗਲ ਡਰਾਈਵ ਵਾਈ ਦੇ ਵੇਟ ਕਰ ਰਿਹਾ ਹੈ। ਕਿਉਂਕਿ ਗੂਗਲ ਡਰਾਈਵ ਦਾ ਇਹ ਮੰਨਣਾ ਹੈ ਕਿ ਤੁਹਾਡੇ ਮੋਬਾਈਲ ਡੇਟਾ ਨੂੰ ਘੱਟ ਤੋਂ ਘੱਟ ਯੂਜ਼ ਕੀਤਾ ਜਾਵੇ ਅਤੇ ਜਿਵੇਂ ਹੀ ਤੁਸੀਂ ਵਾਈਫਾਈ ਜ਼ੋਨ ਦੇ ਅੰਦਰ ਜਾਓਗੇ, ਯਾਨੀ ਕਿ ਆਪਣੇ ਮੋਬਾਈਲ ਫੋਨ ਨੂੰ ਕਿਸੇ ਵਾਈਫਾਈ ਦੇ ਨਾਲ ਕਨੈਕਟ ਕਰੋਗੇ ਤਾਂ ਇਹ ਫਾਈਲ ਅਪਲੋਡ ਹੋ ਜਾਵੇਗੀ। ਪਰ ਇਸ ਤਰ੍ਹਾਂ ਬਿਲਕੁਲ ਨਹੀਂ ਹੈ ਕਿ ਤੁਸੀਂ ਮੋਬਾਈਲ ਦੇ ਡੇਟਾ ਨੂੰ ਯੂਜ਼ ਕਰਕੇ ਇਸ ਦੇ ਵਿੱਚ ਫਾਈਲ ਅਪਲੋਡ ਕਰ ਹੀ ਨਹੀਂ ਸਕਦੇ। ਜੇਕਰ ਤੁਸੀਂ ਇਹ ਚਾਹੁੰਦੇ ਹੋ ਕਿ ਗੂਗਲ ਡਰਾਈਵ ਤੁਹਾਡੇ ਮੋਬਾਈਲ ਦੇ ਡੇਟਾ ਨੂੰ ਯੂਜ਼ ਕਰਕੇ ਫਾਈਲਾਂ ਨੂੰ ਅਪਲੋਡ ਕਰ ਦੇਵੇ ਤਾਂ ਤੁਸੀਂ ਇੱਥੇ ਵਾਪਸ ਜਾਣਾ ਹੈ। ਇੱਥੇ ਤੁਹਾਨੂੰ ਉੱਪਰ 3 ਲਾਈਨਾਂ ਮਿਲਣਗੀਆਂ, ਇਸ ਦੇ ਉੱਤੇ ਕਲਿੱਕ ਕਰਨਾ ਹੈ। ਇੱਥੇ ਸਾਨੂੰ ਸੈਟਿੰਗ ਦੀ ਆਪਸ਼ਨ ਮਿਲੇਗੀ। ਇੱਥੇ ਤੁਸੀਂ ਸਭ ਤੋਂ ਹੇਠਾਂ ਚਲੇ ਜਾਣਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲਿਖਿਆ ਹੈ ਟ੍ਰਾਂਸਫਰ ਫਾਈਲਸ ਓਨਲੀ ਓਵਰ ਵਾਈਫਾਈ। ਇਹ ਔਨ ਹੈ, ਇਸ ਨੂੰ ਅਸੀਂ ਆਫ ਕਰ ਦੇਣਾ ਹੈ। ਜਿਵੇਂ ਅਸੀਂ ਇਸ ਨੂੰ ਆਫ ਕਰਾਂਗੇ ਤਾਂ ਇਸ ਨੇ ਸਾਡੇ ਮੋਬਾਈਲ ਫੋਨ ਦੇ ਡੇਟਾ ਨੂੰ ਯੂਜ਼ ਕਰਕੇ, ਯਾਨੀ ਕਿ ਸਾਡਾ ਜਿਹੜਾ ਸਿਮ ਦਾ ਡੇਟਾ ਹੈਗਾ ਉਸ ਨੂੰ ਯੂਜ਼ ਕਰਕੇ ਫਾਈਲਾਂ ਨੂੰ ਅਪਲੋਡ ਕਰਨਾ ਸ਼ੁਰੂ ਕਰ ਦੇਣਾ ਹੈਗਾ। ਸੋ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਸਾਡੀ ਜਿਹੜੀ ਫਾਈਲ ਹੈਗੀ ਆ ਉਹ ਅਪਲੋਡ ਹੋਣੀ ਸ਼ੁਰੂ ਹੋ ਗਈ ਹੈਗੀ ਆ ਅਤੇ ਕੁਝ ਹੀ ਸਮੇਂ ਦੇ ਵਿੱਚ ਸਾਡੀ ਜਿਹੜੀ ਫਾਈਲ ਹੈਗੀ ਆ ਉਹ ਸਾਡੇ ਮੋਬਾਈਲ ਡੇਟਾ ਨੂੰ ਯੂਜ਼ ਕਰਕੇ ਹੀ ਇਸ ਨੂੰ ਅਪਲੋਡ ਕਰ ਦੇਵੇਗਾ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਡੀ ਫਾਈਲ ਅਪਲੋਡ ਹੋ ਚੁੱਕੀ ਹੈ। ਹੁਣ ਜੇਕਰ ਮੈਂ ਇਸ ਨੂੰ ਦੇਖਣਾ ਚਾਹੁੰਦਾ ਹਾਂ ਤਾਂ ਇਸ ਦੇ ਉੱਤੇ ਕਲਿੱਕ ਕਰਕੇ ਮੈਂ ਇਸ ਨੂੰ ਦੇਖ ਵੀ ਸਕਦਾ ਹਾਂ ਅਤੇ ਇਸ ਨੂੰ ਵਾਪਸ ਜਾ ਕੇ ਇਸ ਦੇ ਉੱਤੇ ਹੋਰ ਵੀ ਬਹੁਤ ਸਾਰੇ ਕੰਮ ਕਰ ਸਕਦਾ ਹਾਂ। ਸੋ ਸਭ ਤੋਂ ਪਹਿਲਾਂ ਅਸੀਂ ਕੀ ਕਰ ਸਕਦੇ ਹਾਂ, ਇੱਥੇ ਸਾਨੂੰ 3 ਡਾਟ ਦਿਖਾਈ ਦੇ ਰਹੇ ਹਨ। ਇਸ ਦੇ ਉੱਤੇ ਕਲਿੱਕ ਕਰਦੇ ਹਾਂ, ਸਾਡੇ ਕੋਲ ਇੱਕ ਲਿਸਟ ਓਪਨ ਹੋ ਜਾਵੇਗੀ। ਇਸ ਲਿਸਟ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਆਪਸ਼ਨ ਮਿਲ ਜਾਣਗੀਆਂ। ਸਭ ਤੋਂ ਪਹਿਲੀ ਆਪਸ਼ਨ ਤਾਂ ਇਹ ਹੈ ਕਿ ਜੇਕਰ ਅਸੀਂ ਕਿਸੇ ਦੇ ਨਾਲ ਇਸ ਨੂੰ ਸ਼ੇਅਰ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਇੱਥੇ ਸ਼ੇਅਰ ਦੀ ਆਪਸ਼ਨ ਮਿਲਦੀ ਹੈ। ਤਾਂ ਜਿਵੇਂ ਹੀ ਮੈਂ ਇੱਥੇ ਸ਼ੇਅਰ ਦੇ ਉੱਤੇ ਕਲਿੱਕ ਕਰਦਾ ਹਾਂ ਤੇ ਇੱਥੇ ਇਸ
ਇਸ ਫਾਈਲ ਨੂੰ ਸ਼ੇਅਰ ਕਰਨ ਦੇ ਲਈ ਸਾਨੂੰ ਆਪਸ਼ਨ ਮਿਲ ਜਾਵੇਗੀ। ਇੱਥੇ ਤੁਸੀਂ ਜਿਸ ਵੀ ਵਿਅਕਤੀ ਦੇ ਨਾਲ ਫਾਈਲ ਨੂੰ ਸ਼ੇਅਰ ਕਰਨਾ ਚਾਹੁੰਦੇ ਹੋ ਉਸ ਦਾ ਇੱਥੇ ਈਮੇਲ ਆਈਡੀ ਐਂਟਰ ਕਰ ਦੇਵੋ। ਤਾਂ ਮੈਂ ਆਪਣੀ ਹੀ ਇੱਥੇ ਈਮੇਲ ਆਈਡੀ ਐਂਟਰ ਕਰ ਦਿੰਦਾ ਹਾਂ। ਜੀਮੇਲ ਆਈਡੀ ਐਂਟਰ ਕਰਨ ਤੋਂ ਬਾਅਦ ਸਾਨੂੰ ਇੱਥੇ ਇੱਕ ਐਡੀਟਰ ਦੀ ਆਪਸ਼ਨ ਮਿਲ ਰਹੀ ਹੈ। ਇਸ ਦੇ ਉੱਤੇ ਜਿਵੇਂ ਹੀ ਅਸੀਂ ਕਲਿੱਕ ਕਰਦੇ ਹਾਂ ਤਾਂ ਸਾਨੂੰ ਇੱਥੇ ਹੇਠਾਂ 3 ਆਪਸ਼ਨ ਮਿਲ ਰਹੀਆਂ ਹਨ। ਇਹਨਾਂ ਦਾ ਮਤਲਬ ਹੈ ਕਿ ਅਸੀਂ ਜਦੋਂ ਕਿਸੇ ਨੂੰ ਫਾਈਲ ਸੈਂਡ ਕਰਦੇ ਹਾਂ ਤਾਂ ਜਿਸ ਵਿਅਕਤੀ ਨੂੰ ਅਸੀਂ ਫਾਈਲ ਸੈਂਡ ਕਰਾਂਗੇ ਉਸ ਨੂੰ ਅਸੀਂ ਕੀ ਅਥਾਰਟੀ ਦੇ ਰਹੇ ਹਾਂ, ਕਿ ਉਹ ਇਸ ਫਾਈਲ ਨੂੰ ਸਿਰਫ ਦੇਖ ਸਕਦਾ ਹੈ ਜਾਂ ਫਿਰ ਇਸ ਫਾਈਲ ਦੇ ਉੱਤੇ ਕਮੈਂਟ ਵੀ ਕਰ ਸਕਦਾ ਹੈ ਜਾਂ ਫਿਰ ਇਸ ਫਾਈਲ ਨੂੰ ਐਡਿਟ ਵੀ ਕਰ ਸਕਦਾ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਜਿਸ ਵਿਅਕਤੀ ਨੂੰ ਅਸੀਂ ਫਾਈਲ ਸੈਂਡ ਕਰ ਰਹੇ ਹਾਂ ਉਹ ਇਸ ਫਾਈਲ ਨੂੰ ਸਿਰਫ ਦੇਖ ਹੀ ਸਕੇ, ਤਾਂ ਅਸੀਂ ਇਸ ਨੂੰ ਵਿਊਵਰ ਦੇ ਉੱਤੇ ਕਲਿੱਕ ਕਰ ਦੇਣਾ ਹੈ ਅਤੇ ਹੇਠਾਂ ਜੇਕਰ ਤੁਸੀਂ ਕੋਈ ਮੈਸੇਜ ਟਾਈਪ ਕਰਨਾ ਚਾਹੁੰਦੇ ਹੋ ਤਾਂ ਮੈਸੇਜ ਟਾਈਪ ਕਰ ਸਕਦੇ ਹੋ। ਅਤੇ ਇਸ ਤੋਂ ਬਾਅਦ ਸਾਨੂੰ ਇੱਥੇ ਹੇਠਾਂ ਸੈਂਡ ਬਟਨ ਦੀ ਆਪਸ਼ਨ ਮਿਲ ਜਾਏਗੀ। ਜਿਵੇਂ ਹੀ ਅਸੀਂ ਇਸ ਦੇ ਉੱਤੇ ਕਲਿੱਕ ਕਰਾਂਗੇ ਤਾਂ ਸਾਡਾ ਜਿਹੜਾ ਇਹ ਮੈਸੇਜ ਹੈਗਾ ਆ, ਸਾਡੀ ਜਿਹੜੀ ਫਾਈਲ ਹੈਗੀ ਆ, ਇਹ ਸੈਂਡ ਹੋ ਜਾਵੇਗੀ। ਇਸ ਤੋਂ ਇਲਾਵਾ ਜਿਵੇਂ ਹੀ ਅਸੀਂ ਇਸ ਫਾਈਲ ਨੂੰ ਸੈਂਡ ਕਰਾਂਗੇ ਤਾਂ ਸਾਡੇ ਫਾਈਲ ਦੇ ਉੱਤੇ ਇੱਕ ਛੋਟਾ ਜਿਹਾ ਆਈਕਨ ਬਣ ਕੇ ਆ ਜਾਵੇਗਾ, ਜਿਸ ਤੋਂ ਸਾਨੂੰ ਇਹ ਪਤਾ ਲੱਗੇਗਾ ਕਿ ਅਸੀਂ ਇਸ ਫਾਈਲ ਨੂੰ ਕਿਸੇ ਦੇ ਨਾਲ ਸ਼ੇਅਰ ਕੀਤਾ ਹੈ। ਸੋ ਹੁਣ ਅਸੀਂ ਵਾਪਸ ਚੱਲਦੇ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਫੋਲਡਰ ਦੇ ਵਿੱਚ ਉਸ ਫਾਈਲ ਨੂੰ ਸੇਵ ਕੀਤਾ ਸੀ। ਤੁਸੀਂ ਇਸ ਫੋਲਡਰ ਨੂੰ ਵੀ ਕਿਸੇ ਦੇ ਨਾਲ ਸ਼ੇਅਰ ਕਰ ਸਕਦੇ ਹੋ। ਇੱਥੇ ਵੀ ਤੁਸੀਂ ਦੇਖੋ ਸਾਨੂੰ ਫੋਲਡਰ ਸ਼ੇਅਰ ਕਰਨ ਦੀ ਆਪਸ਼ਨ ਮਿਲ ਰਹੀ ਹੈ। ਇਸ ਤੋਂ ਇਲਾਵਾ ਇਸ ਨੂੰ ਅਸੀਂ ਸਟਾਰ ਦੇ ਵਿੱਚ ਵੀ ਐਡ ਕਰ ਸਕਦੇ ਹਾਂ। ਸਟਾਰ ਦਾ ਮਤਲਬ ਇਹ ਹੁੰਦਾ ਹੈ ਕਿ ਮੰਨ ਲਓ ਆਪਣੀ ਅਸੀਂ ਡਰਾਈਵ ਦੇ ਵਿੱਚ ਬਹੁਤ ਸਾਰੀਆਂ ਫਾਈਲਾਂ 500-600 ਜਾਂ 1000 ਫਾਈਲਾਂ ਅਪਲੋਡ ਕਰ ਰਹੀਆਂ, ਪਰ ਉਹਨਾਂ ਵਿੱਚੋਂ ਕੁਝ ਫਾਈਲਾਂ ਅਜਿਹੀਆਂ ਹਨ ਜਿਹੜੀਆਂ ਕਿ ਬਹੁਤ ਹੀ ਜ਼ਿਆਦਾ ਯੂਜ਼ਫੁਲ ਹਨ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ। ਤੁਸੀਂ ਉਸ ਨੂੰ ਸਟਾਰ ਦੇ ਵਿੱਚ ਰੱਖ ਸਕਦੇ ਹੋ। ਸਟਾਰ ਦੇ ਵਿੱਚ ਰੱਖਣ ਨਾਲ ਕੀ ਹੋਏਗਾ, ਹੇਠਾਂ ਤੁਹਾਨੂੰ ਜਿਹੜੀਆਂ 4 ਆਪਸ਼ਨ ਮਿਲਦੀਆਂ ਹਨ, ਹੋਮ, ਸਟਾਰਡ, ਸ਼ੇਅਰਡ ਐਂਡ ਫਾਈਲਸ। ਉਸ ਦੇ ਵਿੱਚ ਜਿਵੇਂ ਤੁਸੀਂ ਸਟਾਰ ਦੇ ਵਿੱਚ ਜਾਓਗੇ ਤਾਂ ਉਸ ਦੇ ਵਿੱਚ ਤੁਹਾਨੂੰ ਉਹ ਵਾਲੀਆਂ ਫਾਈਲਾਂ ਮਿਲ ਜਾਣਗੀਆਂ ਜਿਹੜੀਆਂ ਕਿ ਤੁਹਾਡੇ ਲਈ ਇੰਪੋਰਟੈਂਟ ਹੋਣਗੀਆਂ। ਇਸ ਤੋਂ ਇਲਾਵਾ ਹੋਮ ਦੇ ਵਿੱਚ ਜਦੋਂ ਜਾਓਗੇ ਤਾਂ ਉੱਥੇ ਸਾਨੂੰ ਉਹ ਵਾਲੀਆਂ ਸਾਰੀਆਂ ਫਾਈਲਾਂ ਮਿਲ ਜਾਣਗੀਆਂ ਜਿਹੜੀਆਂ ਅਸੀਂ ਆਪਣੀ ਡਰਾਈਵ ਦੇ ਵਿੱਚ ਅਪਲੋਡ ਕੀਤੀਆਂ ਹਨ। ਇਸ ਤੋਂ ਇਲਾਵਾ ਸ਼ੇਅਰਡ ਦੇ ਵਿੱਚ ਜਦੋਂ ਤੁਸੀਂ ਜਾਓਗੇ ਤਾਂ ਸਾਨੂੰ ਇੱਥੇ ਉਹ ਵਾਲੀਆਂ ਫਾਈਲਾਂ ਮਿਲਣਗੀਆਂ ਜਿਹੜੀਆਂ ਕਿ ਸਾਨੂੰ ਕਿਸੇ ਹੋਰ ਵਿਅਕਤੀ ਨੇ ਸਾਡੇ ਨਾਲ ਸ਼ੇਅਰ ਕੀਤੀਆਂ ਹਨ ਅਤੇ ਉਸ ਨੂੰ ਅਸੀਂ ਇੱਥੋਂ ਦੇਖ ਸਕਦੇ ਹਾਂ। ਇਸ ਤੋਂ ਇਲਾਵਾ ਫਾਈਲਸ ਦੇ ਉੱਤੇ ਜਿਵੇਂ ਹੀ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਨੂੰ ਆਪਣੀਆਂ ਸਾਰੀਆਂ ਫਾਈਲਾਂ ਅਤੇ ਫੋਲਡਰ ਇੱਥੇ ਦਿਖਾਈ ਦੇਣਗੇ। ਸੋ ਹੁਣ ਅਗਲੀ ਗੱਲ ਕਰਦੇ ਹਾਂ ਕਿ ਜਿਹੜੀ ਅਸੀਂ ਫੋਟੋ ਅਪਲੋਡ ਕੀਤੀ ਹੈ ਉਸ ਦੇ ਨਾਲ ਅਸੀਂ ਹੋਰ ਕੀ ਕੁਝ ਕਰ ਸਕਦੇ ਹਾਂ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਮੈਂ ਇਸ ਫੋਟੋ ਦੇ ਉੱਤੇ ਚਲਾ ਗਿਆ। ਇੱਥੇ ਸਾਨੂੰ 3 ਡਾਟ ਮਿਲਦੇ ਹਨ। ਇਸ ਦੇ ਉੱਤੇ ਮੈਂ ਜਿਵੇਂ ਹੀ ਕਲਿੱਕ ਕੀਤਾ ਤੇ ਹੇਠਾਂ ਸਾਨੂੰ ਆਪਸ਼ਨ ਮਿਲਦੀਆਂ ਹਨ। ਇਸ ਫਾਈਲ ਨੂੰ ਵੀ ਅਸੀਂ ਅਲੱਗ ਤੌਰ 'ਤੇ ਸਟਾਰਟ ਵਿੱਚ ਲੈ ਕੇ ਆ ਸਕਦੇ ਹਾਂ। ਇਸ ਤੋਂ ਇਲਾਵਾ ਜੇਕਰ ਤੁਸੀਂ ਇਹ ਚਾਹੁੰਦੇ ਹੋ ਕਿ ਤੁਹਾਡੀ ਫਾਈਲ ਤੁਹਾਨੂੰ ਆਫਲਾਈਨ ਵੀ ਅਵੇਲੇਬਲ ਹੋਵੇ, ਯਾਨੀ ਕਿ ਜਦੋਂ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਇੰਟਰਨੈਟ ਨਹੀਂ ਵੀ ਚੱਲ ਰਿਹਾ ਤਾਂ ਵੀ ਤੁਸੀਂ ਇਸ ਨੂੰ ਯੂਜ਼ ਕਰ ਸਕੋ, ਤਾਂ ਤੁਸੀਂ ਇਸ ਨੂੰ ਇੱਥੇ ਟਿਕ ਕਰ ਦੇਣਾ ਹੈ। ਤਾਂ ਤੁਸੀਂ ਦੇਖੋਗੇ ਕਿ ਇੱਥੇ ਇਹ ਫਾਈਲ ਜਿਹੜੀ ਹੈਗੀ ਸਾਨੂੰ ਆਫਲਾਈਨ ਵੀ ਅਵੇਲੇਬਲ ਹੋ ਜਾਵੇਗੀ। ਸੋ ਜੇਕਰ ਤੁਸੀਂ ਇਸ ਨੂੰ ਆਫਲਾਈਨ ਅਵੇਲੇਬਲ ਤੋਂ ਹਟਾਉਣਾ ਚਾਹੁੰਦੇ ਹੋ ਤਾਂ ਇੱਥੇ ਦੁਬਾਰਾ ਟਿਕ ਕਰ ਦਿਓ। ਤੁਸੀਂ ਦੇਖੋਗੇ ਕਿ ਇਹ ਫਾਈਲ ਜਿਹੜੀ ਤੁਹਾਨੂੰ ਸਿਰਫ ਆਨਲਾਈਨ ਹੀ ਅਵੇਲੇਬਲ ਹੋਏਗੀ। ਇਸ ਤੋਂ ਇਲਾਵਾ ਜੇਕਰ ਤੁਸੀਂ ਇਸ ਫਾਈਲ ਦਾ ਕਿਸੇ ਦੇ ਨਾਲ ਲਿੰਕ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਇੱਥੋਂ ਲਿੰਕ ਕਾਪੀ ਕਰਕੇ ਉਸ ਵਿਅਕਤੀ ਨਾਲ ਸ਼ੇਅਰ ਕਰ ਸਕਦੇ ਹੋ, ਅਤੇ ਜੇਕਰ ਤੁਸੀਂ ਇਸ ਦੀ ਕਾਪੀ ਬਣਾਉਣੀ ਚਾਹੁੰਦੇ ਹੋ ਤਾਂ ਇੱਥੋਂ ਕਾਪੀ ਬਣਾ ਸਕਦੇ ਹੋ। ਇਸ ਦੀ ਕਾਪੀ ਨੂੰ ਕਿਸੇ ਨਾਲ ਸੈਂਡ ਕਰਨਾ ਚਾਹੁੰਦੇ ਹੋ ਤਾਂ ਇੱਥੋਂ ਸ਼ੇਅਰ ਕਰ ਸਕਦੇ ਹੋ। ਇਸ ਤੋਂ ਇਲਾਵਾ ਇਸ ਨੂੰ ਕਿਸੇ ਥਰਡ ਪਾਰਟੀ ਐਪ ਦੇ ਨਾਲ ਓਪਨ ਕਰਨ ਦੇ ਲਈ ਇੱਥੇ ਓਪਨ ਵਿਦ ਦੇ ਉੱਤੇ ਜਿਵੇਂ ਹੀ ਤੁਸੀਂ ਕਲਿੱਕ ਕਰੋਗੇ ਤਾਂ ਸਾਨੂੰ ਸਾਡੀਆਂ ਮੋਬਾਈਲ ਦੇ ਵਿੱਚ ਅਵੇਲੇਬਲ ਹੋਰ ਬਾਕੀ ਥਰਡ ਪਾਰਟੀ ਐਪਸ ਇਹ ਦਿਖਾ ਦੇਵੇਗਾ, ਜਿਸ ਦੇ ਵਿੱਚੋਂ ਆਪਾਂ ਕਿਸੇ ਦੇ ਨਾਲ ਵੀ ਇਸ ਨੂੰ ਸ਼ੇਅਰ ਕਰ ਸਕਦੇ ਹਾਂ ਤੇ ਓਪਨ ਕਰ ਸਕਦੇ ਹਾਂ। ਇਸ ਤੋਂ ਇਲਾਵਾ ਹੇਠਾਂ ਸਾਨੂੰ ਹੋਰ ਵੀ ਬਹੁਤ ਸਾਰੀਆਂ ਆਪਸ਼ਨ ਮਿਲਦੀਆਂ ਹਨ। ਸੋ ਜੇਕਰ ਤੁਸੀਂ ਇਸ ਨੂੰ ਆਪਣੇ ਮੋਬਾਈਲ ਫੋਨ ਦੇ ਵਿੱਚ ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ ਇੱਥੋਂ ਤੁਸੀਂ ਇਸ ਨੂੰ ਡਾਊਨਲੋਡ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਇਸ ਨੂੰ ਰੀਨੇਮ ਕਰਨਾ ਚਾਹੁੰਦੇ ਹੋ ਤਾਂ ਇਸ ਨੂੰ ਰੀਨੇਮ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਇਸ ਦਾ ਇੱਕ ਸ਼ਾਰਟਕਟ ਬਣਾ ਸਕਦੇ ਹੋ। ਇਸ ਨੂੰ ਕਿਸੇ ਹੋਰ ਫੋਲਡਰ ਵਿੱਚ ਮੂਵ ਕਰ ਸਕਦੇ ਹੋ। ਇਸ ਦੀ ਡਿਟੇਲ ਚੈੱਕ ਕਰ ਸਕਦੇ ਹੋ। ਇਸ ਨੂੰ ਪ੍ਰਿੰਟ ਕਰ ਸਕਦੇ ਹੋ। ਇਸ ਤੋਂ ਇਲਾਵਾ ਹੋਮ ਸਕਰੀਨ ਤੇ ਐਡ ਕਰ ਸਕਦੇ ਹੋ। ਇਸ ਨੂੰ ਤੁਸੀਂ ਡਿਲੀਟ ਵੀ ਕਰ ਸਕਦੇ ਹੋ ਅਤੇ ਇਸ ਦੀ ਰਿਪੋਰਟ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਫਿਰ ਤੋਂ ਅਸੀਂ ਹੋਮ ਸਕਰੀਨ ਤੇ ਵਾਪਸ ਚਲੇ ਜਾਂਦੇ ਹਾਂ। ਇੱਥੇ ਸਾਨੂੰ ਪਲੱਸ ਦੇ ਸਿੰਬਲ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਆਪਸ਼ਨ ਮਿਲਦੀਆਂ ਸਨ। ਸੋ ਜਿਵੇਂ ਤੁਸੀਂ ਦੇਖ ਸਕਦੇ ਇੱਥੇ ਸਾਨੂੰ ਸਕੈਨ ਦੀ ਆਪਸ਼ਨ ਵੀ ਮਿਲਦੀ ਹੈ। ਇਸ ਦੀ ਮਦਦ ਨਾਲ ਅਸੀਂ ਆਪਣੇ ਕਿਸੇ ਵੀ ਡਾਕੂਮੈਂਟ ਨੂੰ ਡਾਇਰੈਕਟਲੀ ਸਕੈਨ ਕਰਕੇ ਗੂਗਲ ਡਰਾਈਵ ਦੇ ਵਿੱਚ ਸੇਵ ਕਰ ਸਕਦੇ ਹੋ। ਸੋ ਜਿਵੇਂ ਹੀ ਤੁਸੀਂ ਇੱਥੇ ਇਸ ਨੂੰ ਕਲਿੱਕ ਕਰੋਗੇ ਤਾਂ ਤੁਹਾਡਾ ਜਿਹੜਾ ਕੈਮਰਾ ਹੈਗਾ ਉਹ ਓਪਨ ਹੋ ਜਾਏਗਾ, ਪਰ ਸਾਨੂੰ ਸਭ ਤੋਂ ਪਹਿਲਾਂ ਇਹ ਕੈਮਰਾ ਯੂਜ਼ ਕਰਨ ਦੀ ਪਰਮਿਸ਼ਨ ਸਾਡੇ ਕੋਲ ਮੰਗ ਰਿਹਾ ਹੈ। ਇਸ ਨੂੰ ਅਸੀਂ ਅਲਾਓ ਕਰ ਦਿੰਦੇ ਹਾਂ। ਸੋ ਜਿਵੇਂ ਹੀ ਅਸੀਂ ਅਲਾਓ ਕਰਦੇ ਹਾਂ ਇੱਥੇ ਅਸੀਂ ਕੈਮਰਾ ਨੂੰ ਸਿਲੈਕਟ ਕਰ ਲੈਣਾ ਹੈ। ਸੋ ਤੁਸੀਂ ਆਪਣੇ ਕਿਸੇ ਵੀ ਡਾਕੂਮੈਂਟ ਨੂੰ ਸਕੈਨ ਕਰ ਸਕਦੇ ਹੋ। ਮੇਰੇ ਕੋਲ ਇੱਕ ਡਾਇਰੀ ਹੈ, ਉਸ ਦੇ ਕਵਰ ਪੇਜ ਨੂੰ ਮੈਂ ਸਕੈਨ ਕਰ ਲੈਣਾ ਹਾਂ। ਤੁਸੀਂ ਉਸ ਦੀ ਫੋਟੋ ਖਿੱਚ ਸਕਦੇ ਹੋ। ਮੈਂ ਇਸ ਦੀ ਫੋਟੋ ਕੈਪਚਰ ਕਰ ਲਈ ਹੈਗੀ ਆ। ਸੋ ਕੈਪਚਰ ਕਰਨ ਤੋਂ ਬਾਅਦ ਇੱਥੇ ਸਾਨੂੰ ਪੁੱਛ ਰਿਹਾ ਹੈ ਕਿ ਇਹ ਠੀਕ ਹੈ, ਤਾਂ ਅਸੀਂ ਇਸ ਨੂੰ ਕਰੈਕਟ ਕਰ ਦੇਵਾਂਗੇ ਅਤੇ ਅੱਗੇ ਇਸ ਨੇ ਆਪਣੇ ਆਪ ਹੀ ਇਸ ਨੂੰ ਸਕੈਨ ਕਰਕੇ ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਇਸ ਨੂੰ PDF ਦੇ ਤੌਰ 'ਤੇ ਇਹ ਸਕੈਨ ਕਰ ਰਿਹਾ ਹੈਗਾ। ਹੁਣ ਜੇਕਰ ਤੁਸੀਂ ਇਸ ਜਿਹੜੀ ਫੋਟੋ ਖਿੱਚੀ ਸੀਗੀ ਉਸ ਦੇ ਵਿੱਚ ਕੋਈ ਮੋਡੀਫਿਕੇਸ਼ਨ ਕਰਨੀ ਹੈਗੀ, ਯਾਨੀ ਕਿ ਇਸ ਨੇ ਕ੍ਰੌਪ ਉਸ ਨੂੰ ਚੰਗੀ ਤਰ੍ਹਾਂ ਨਹੀਂ ਕੀਤੀ, ਤੇ ਇਸ ਨੂੰ ਦੁਬਾਰਾ ਤੁਸੀਂ ਕ੍ਰੌਪ ਦੇ ਉੱਤੇ ਕਲਿੱਕ ਕਰ ਸਕਦੇ ਹੋ ਅਤੇ ਇਸ ਨੂੰ ਆਪਣੀ ਜਿਹੜੀ ਸਿਲੈਕਸ਼ਨ ਹੈਗੀ ਆ ਉਸ ਨੂੰ ਸਹੀ ਕਰ ਸਕਦੇ ਹੋ, ਕਰੈਕਟ ਕਰ ਸਕਦੇ ਹੋ। ਸੋ ਇੱਥੇ ਮੈਂ ਇਸ ਨੂੰ ਸਹੀ ਤਰੀਕੇ ਨਾਲ ਕ੍ਰੌਪ ਕਰ ਲਿਆ। ਡਨ ਦੇ ਉੱਤੇ ਕਲਿੱਕ ਕਰ ਦਿੱਤਾ
ਤਾਂ ਤੁਸੀਂ ਦੇਖੋ ਕਿ ਸਾਨੂੰ ਇੱਥੇ ਹੋਰ ਵੀ ਬਹੁਤ ਸਾਰੀਆਂ ਆਪਸ਼ਨ ਮਿਲ ਰਹੀਆਂ ਹਨ, ਜਿਵੇਂ ਕਿ ਅਸੀਂ ਇਸ ਨੂੰ ਰੋਟੇਟ ਕਰ ਸਕਦੇ ਹਾਂ ਜਾਂ ਫਿਰ ਇਸ ਦੇ ਉੱਤੇ ਅਸੀਂ ਕੋਈ ਵੀ ਡਰਾਇੰਗ ਕਰ ਸਕਦੇ ਹਾਂ, ਕੁਝ ਲਿਖ ਸਕਦੇ ਹਾਂ, ਕੁਝ ਕਲਰ ਇਹਦੇ ਉੱਤੇ ਕਰ ਸਕਦੇ ਹਾਂ। ਇਸ ਤੋਂ ਇਲਾਵਾ ਸਾਨੂੰ ਉੱਪਰ ਹੋਰ ਵੀ ਬਹੁਤ ਸਾਰੀਆਂ ਆਪਸ਼ਨ ਮਿਲਦੀਆਂ ਹਨ। ਸੋ ਜਿਵੇਂ ਅਸੀਂ ਇੱਥੇ ਕਲਿੱਕ ਕਰਦੇ ਹਾਂ ਤਾਂ ਤੁਸੀਂ ਦੇਖੋਗੇ ਕਿ ਇਸ ਨੂੰ ਅਸੀਂ ਰੀਨੇਮ ਕਰ ਸਕਦੇ ਹਾਂ, ਜਾਂ ਇਸ ਦੇ ਵਿੱਚ ਸਾਨੂੰ ਹੋਰ ਵੀ ਸੈਟਿੰਗ ਮਿਲਣੀਆਂ ਹਨ। ਇਸ ਦਾ ਜਿਹੜਾ ਸਾਈਜ਼, ਇਸ ਦੀ ਕੁਆਲਿਟੀ ਵਗੈਰਾ ਨੂੰ ਵੀ ਅਸੀਂ ਇਸ ਨੂੰ ਚੇਂਜ ਕਰ ਸਕਦੇ ਹਾਂ, ਇਸ ਦੀ ਓਰੀਐਂਟੇਸ਼ਨ ਨੂੰ ਵੀ ਅਸੀਂ ਚੇਂਜ ਕਰ ਸਕਦੇ ਹਾਂ। ਸੋ ਵਾਪਸ ਜਾਂਦੇ ਹਾਂ, ਇਸ ਨੂੰ ਮੈਂ ਇੱਥੋਂ ਸੇਵ ਕਰ ਲੈਣਾ ਹਾਂ। ਸੋ ਜਿਵੇਂ ਹੀ ਇਸ ਨੂੰ ਮੈਂ ਸੇਵ ਕਰਾਂਗਾ, ਇੱਥੇ ਸਭ ਤੋਂ ਪਹਿਲਾਂ ਸਾਨੂੰ ਇਹ ਪੁੱਛ ਰਿਹਾ ਕਿ ਕੀ ਤੁਸੀਂ ਇਸ ਦਾ ਨਾਮ ਚੇਂਜ ਕਰਨਾ ਚਾਹੁੰਦੇ ਹੋ, ਤਾਂ ਅਸੀਂ ਇਸ ਦਾ ਨਾਮ ਨਹੀਂ ਚੇਂਜ ਕਰਨਾ ਚਾਹੁੰਦੇ, ਅਸੀਂ ਡਾਇਰੈਕਟਲੀ ਇਸ ਨੂੰ ਸੇਵ ਕਰਨਾ ਚਾਹੁੰਦੇ ਹਾਂ। ਤਾਂ ਅਸੀਂ ਜਿਵੇਂ ਇਸ ਨੂੰ ਸੇਵ ਕੀਤਾ ਤਾਂ ਤੁਸੀਂ ਦੇਖੋਗੇ ਕਿ ਸਾਡੀ ਜਿਹੜੀ ਫਾਈਲ ਇੱਥੇ ਸੇਵ ਹੋਣੀ ਸ਼ੁਰੂ ਹੋ ਗਈ ਹੈਗੀ ਹੈ ਅਤੇ ਇਹ ਇੱਥੇ ਅਪਲੋਡ ਹੋ ਗਈ ਹੈ। ਯਾਨੀ ਕਿ ਤੁਸੀਂ ਇਸ ਨੂੰ ਇੱਥੋਂ ਸਕੈਨ ਵੀ ਕਰ ਸਕਦੇ ਹੋ। ਜਿਹੜੀ ਸਕੈਨ ਤੁਸੀਂ ਕਿਸੇ ਥਰਡ ਪਾਰਟੀ ਐਪ ਦੀ ਮਦਦ ਨਾਲ ਕਰਦੇ ਹੋ, ਉਹ ਤੁਸੀਂ ਗੂਗਲ ਡਰਾਈਵ ਦੀ ਮਦਦ ਨਾਲ ਅੰਦਰੋਂ ਹੀ ਸਕੈਨ ਕਰ ਸਕਦੇ ਹੋ। ਇਸ ਤੋਂ ਇਲਾਵਾ ਸਾਨੂੰ ਇੱਥੇ ਪਲੱਸ ਦੇ ਸਿੰਬਲ ਦੇ ਵਿੱਚ ਹੇਠਾਂ ਹੋਰ ਵੀ ਬਹੁਤ ਸਾਰੀਆਂ ਆਪਸ਼ਨ ਮਿਲ ਰਹੀਆਂ ਹਨ। ਇਸ ਦੇ ਵਿੱਚ ਸਾਨੂੰ ਗੂਗਲ ਡੌਕਸ ਦੀ ਆਪਸ਼ਨ ਮਿਲ ਰਹੀ ਹੈ। ਗੂਗਲ ਡੌਕਸ, ਜਿਸ ਨੂੰ ਅਸੀਂ ਆਮ ਤੌਰ 'ਤੇ ਵਰਡ ਦੀ ਫਾਈਲ ਕਹਿੰਦੇ ਹਾਂ, ਵਰਡ ਦੀ ਫਾਈਲ ਨੂੰ ਜੇਕਰ ਤੁਸੀਂ ਆਨਲਾਈਨ ਐਡਿਟ ਕਰਨਾ ਚਾਹੁੰਦੇ ਹੋ, ਜੇਕਰ ਮੰਨ ਲਓ ਆਨਲਾਈਨ ਐਡਿਟ ਕਰਕੇ ਆਨਲਾਈਨ ਹੀ ਕਿਸੇ ਦੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਤਾਂ ਜੋ ਦੂਸਰਾ ਵਿਅਕਤੀ ਵੀ ਉਸ ਨੂੰ ਆਨਲਾਈਨ ਐਡਿਟ ਕਰ ਦੇਵੇ। ਯਾਨੀ ਕਿ ਤੁਸੀਂ ਕਿਸੇ ਐਸੇ ਪ੍ਰੋਜੈਕਟ 'ਤੇ ਕੰਮ ਕਰ ਰਹੇ ਹੋ ਜਿਸ ਦੇ ਵਿੱਚ 2-3 ਪਾਰਟਨਰ ਕੰਮ ਕਰ ਰਹੇ ਆ, ਤਾਂ ਤੁਸੀਂ ਉਸ ਵਰਡ ਦੀ ਫਾਈਲ ਨੂੰ ਆਨਲਾਈਨ ਹੀ ਐਡਿਟ ਕਰ ਸਕਦੇ ਹੋ। ਇਸ ਤੋਂ ਇਲਾਵਾ ਸੇਮ ਚੀਜ਼ ਤੁਹਾਨੂੰ ਗੂਗਲ ਸ਼ੀਟ ਦੇ ਵਿੱਚ ਵੀ ਮਿਲਦੀ ਹੈ। ਸ਼ੀਟ ਯਾਨੀ ਕਿ ਮਾਈਕਰੋਸਾਫਟ ਐਕਸਲ, ਅਤੇ ਇਸ ਤੋਂ ਇਲਾਵਾ ਤੁਹਾਨੂੰ ਗੂਗਲ ਸਲਾਈਡਸ ਯਾਨੀ ਕਿ ਪਾਵਰ ਪੁਆਇੰਟ, ਯਾਨੀ ਕਿ ਡਾਕੂਮੈਂਟ, ਸ਼ੀਟਸ ਅਤੇ ਸਲਾਈਡਸ, ਇਹਨਾਂ ਤਿੰਨਾਂ ਪ੍ਰੋਜੈਕਟਾਂ ਦੇ ਉੱਤੇ ਤੁਸੀਂ ਆਨਲਾਈਨ ਕੰਮ ਕਰਕੇ ਇਸ ਨੂੰ ਆਨਲਾਈਨ ਹੀ ਕਿਸੇ ਦੇ ਨਾਲ ਸ਼ੇਅਰ ਕਰ ਸਕਦੇ ਹੋ। ਸੋ ਇਹ ਤਾਂ ਸੀ ਤਰੀਕਾ ਕਿ ਅਸੀਂ ਗੂਗਲ ਡਰਾਈਵ ਨੂੰ ਕਿਸ ਤਰੀਕੇ ਨਾਲ ਇਸਤੇਮਾਲ ਕਰ ਸਕਦੇ ਹਾਂ। ਹੁਣ ਜੇਕਰ ਮੈਂ ਇਸ ਦੇ ਫਾਇਦਿਆਂ ਦੀ ਗੱਲ ਕਰਾਂ ਤਾਂ ਸਭ ਤੋਂ ਵੱਡਾ ਫਾਇਦਾ ਤਾਂ ਇਹ ਹੈ ਕਿ ਤੁਸੀਂ ਆਪਣੇ ਡੇਟਾ ਨੂੰ ਕਲਾਊਡ ਸਟੋਰੇਜ ਦੇ ਉੱਤੇ ਬਹੁਤ ਹੀ ਸੇਫ ਅਤੇ ਸਿਕਿਉਰ ਤਰੀਕੇ ਨਾਲ ਸੇਵ ਕਰਕੇ ਰੱਖ ਸਕਦੇ ਹੋ। ਇਸ ਨਾਲ ਕੀ ਹੋਏਗਾ ਕਿ ਮੰਨ ਲਓ ਜੇਕਰ ਤੁਹਾਡਾ ਕਿਤੇ ਮੋਬਾਈਲ ਖਰਾਬ ਹੋ ਜਾਂਦਾ ਹੈ ਜਾਂ ਫਿਰ ਚੋਰੀ ਹੋ ਜਾਂਦਾ ਹੈ ਜਾਂ ਫਿਰ ਟੁੱਟ ਜਾਂਦਾ ਹੈ, ਤਾਂ ਤੁਹਾਡਾ ਡੇਟਾ ਸੇਫ ਰਹੇਗਾ, ਸਿਕਿਉਰ ਰਹੇਗਾ ਅਤੇ ਤੁਸੀਂ ਆਪਣੇ ਡੇਟਾ ਨੂੰ ਆਪਣੀ ਜੀਮੇਲ ਦੀ ਆਈਡੀ ਦੀ ਮਦਦ ਨਾਲ ਕਿਤੇ ਵੀ ਬੈਠ ਕੇ ਐਕਸੈਸ ਕਰ ਸਕਦੇ ਹੋ, ਯਾਨੀ ਕਿ ਤੁਹਾਡਾ ਡੇਟਾ ਸੇਫ ਰਹੇਗਾ। ਇਸ ਤੋਂ ਇਲਾਵਾ ਗੂਗਲ ਡਰਾਈਵ ਦੇ ਤੁਸੀਂ ਆਪਣੀ ਚੈਟ ਦਾ ਵੀ ਬੈਕਅਪ ਲੈ ਸਕਦੇ ਹੋ। ਕਈ ਵਾਰੀ ਅਸੀਂ ਚੈਟ ਦੇ ਵਿੱਚ ਬਹੁਤ ਸਾਰੇ ਇੰਪੋਰਟੈਂਟ ਮੈਸੇਜ ਰੱਖੇ ਹੁੰਦੇ ਹਨ, ਬਹੁਤ ਸਾਰੀਆਂ ਇੰਪੋਰਟੈਂਟ ਫਾਈਲਾਂ ਰੱਖੀਆਂ ਹੁੰਦੀਆਂ ਹਨ, ਜਿਨ੍ਹਾਂ ਦਾ ਕਿ ਅਸੀਂ ਬੈਕਅਪ ਲੈ ਸਕਦੇ ਹਾਂ ਅਤੇ ਇਸ ਨੂੰ ਯੂਜ਼ ਕਰ ਸਕਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ। ਤੁਹਾਡੀ ਚੈਟ ਦਾ ਬੈਕਅਪ ਸੇਫ ਰਹੇਗਾ, ਸੁਰੱਖਿਅਤ ਰਹੇਗਾ ਅਤੇ ਇਸ ਨੂੰ ਤੁਹਾਡੇ ਤੋਂ ਇਲਾਵਾ ਕੋਈ ਵੀ ਹੋਰ ਨਹੀਂ ਦੇਖ ਸਕਦਾ ਹੈ, ਕਿਉਂਕਿ ਇਹ ਤੁਹਾਡੀ ਜੀਮੇਲ ਆਈਡੀ ਦੇ ਨਾਲ ਲਿੰਕ ਹੈ। ਇਸ ਤੋਂ ਇਲਾਵਾ ਇਸ ਦਾ ਅਗਲਾ ਵੱਡਾ ਫਾਇਦਾ ਇਹ ਹੈ ਕਿ ਗੂਗਲ ਡਰਾਈਵ ਦੇ ਉੱਤੇ ਸੇਵ ਕੀਤੇ ਹੋਏ ਡੇਟਾ ਨੂੰ ਤੁਸੀਂ ਆਪਣੇ ਕੰਪਿਊਟਰ ਤੇ ਵੀ ਯੂਜ਼ ਕਰ ਸਕਦੇ ਹੋ ਅਤੇ ਇਸ ਨੂੰ ਕਿਤੇ ਵੀ ਬੈਠ ਕੇ ਯੂਜ਼ ਕਰ ਸਕਦੇ ਹੋ। ਅਗਲਾ ਫਾਇਦਾ ਇਸ ਦੇ ਇਹ ਹੈ ਕਿ ਇਸ ਦੇ ਵਿੱਚ ਸੇਵ ਕੀਤਾ ਡੇਟਾ ਨੂੰ ਤੁਸੀਂ ਆਫਲਾਈਨ ਵੀ ਐਕਸੈਸ ਕਰ ਸਕਦੇ ਹੋ, ਜਿਵੇਂ ਕਿ ਮੈਂ ਤੁਹਾਨੂੰ ਇਸ ਦੇ ਵਿੱਚ ਵੀਡੀਓ ਦੇ ਵਿੱਚ ਦੱਸ ਹੀ ਚੁੱਕਿਆ ਹਾਂ। ਸੋ ਇਸ ਤੋਂ ਇਲਾਵਾ ਇਸ ਦੇ ਹੋਰ ਵੀ ਬਹੁਤ ਸਾਰੇ ਫਾਇਦੇ ਹਨ, ਜਿਨ੍ਹਾਂ ਬਾਰੇ ਮੈਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗਾ। ਸੋ ਉਹਨਾਂ ਵੀਡੀਓਜ਼ ਨੂੰ ਦੇਖਣ ਦੇ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਲਈ ਵੀਡੀਓ ਤੇ ਹੇਠਾਂ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਦੇ ਉੱਤੇ ਕਲਿੱਕ ਕਰ ਦਿਓ ਅਤੇ ਉਸੇ ਦੇ ਨਾਲ ਹੀ ਤੁਸੀਂ ਬੈਲ ਆਈਕਨ ਦੇ ਉੱਤੇ ਵੀ ਕਲਿੱਕ ਕਰ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਜਾਇਆ ਕਰੇਗੀ। ਸੋ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।